ਪੀ ਚਿਦੰਬਰਮ ਦੁਆਰਾ ਸੀਬੀਆਈ ਰਿਮਾਂਡ ਨੂੰ ਚੁਣੌਤੀ ਦੇਣ ਦੇ ਮਾਮਲੇ ਵਿੱਚ ਸੀਬੀਆਈ ਨੇ ਸੁਪਰੀਮ ਕੋਰਟ ਦੇ ਵਿੱਚ ਦਾਖਲ ਕੀਤਾ ਜਵਾਬ। ਸੀਬੀਆਈ ਨੇ ਆਖਿਆ ਚਿਦੰਬਰਮ ਦੀ ਪਟੀਸ਼ਨ ਸੁਣਵਾਈ ਯੋਗ ਨਹੀਂ। ਸੁਪਰੀਮ ਕੋਰਟ ਤੋਂ ਪਹਿਲਾਂ ਚਿਦੰਬਰਮ ਨੂੰ ਜਾਣਾ ਚਾਹੀਦਾ ਸੀ ਹਾਈ ਕੋਰਟ। 2 ਵਜੇ ਕਰੇਗਾ ਮਾਮਲੇ ਦੀ ਸੁਣਵਾਈ ਸੁਪਰੀਮ ਕੋਰਟ। ਪੰਜਾਬ ਅਤੇ ਹਰਿਆਣਾ ਵਿਚਾਲੇ ਚੱਲ ਰਹੇ ਇਸ ਵੇਲੇ ਵਿਵਾਦ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਦੇ ਵਿੱਚ ਅਹਿਮ ਸੁਣਵਾਈ। ਹਰਿਆਣਾ ਅਤੇ ਪੰਜਾਬ ਸਰਕਾਰ ਦੇ ਵੱਲੋਂ ਰੱਖਿਆ ਜਾਏਗਾ ਆਪੋ ਆਪਣਾ ਪੱਖ। ਪਿਛਲੀ ਸੁਣਵਾਈ ਦੌਰਾਨ ਕੋਰਟ ਨੇ ਦੋਹਾਂ ਸੂਬਿਆਂ ਨੂੰ ਮੀਟਿੰਗ ਕਰ ਹੱਲ ਕੱਢਣ ਲਈ ਦਿੱਤੇ ਸੀ ਨਿਰਦੇਸ਼। ਪਾਕਿਸਤਾਨ ਦੇ ਵਿੱਚ ਜ਼ਬਰੀ ਧਰਮ ਪਰਿਵਰਤਨ ਦੀ ਸ਼ਿਕਾਰ ਸਿੱਖ ਲੜਕੀ ਲਈ ਮੁੱਖ ਮੰਤਰੀ ਕੈਪਟਨ ਅੱਗੇ ਆਏ। ਜੇਕਰ ਪੀੜਤ ਪਰਿਵਾਰ ਪੰਜਾਬ ਵਿੱਚ ਆ ਕੇ ਰਹਿਣਾ ਚਾਹੇ ਤਾਂ ਪੰਜਾਬ ਸਰਕਾਰ ਕਰੇਗੀ ਪੂਰੀ ਮਦਦ। ਪਠਾਨਕੋਟ ਏਅਰਬੇਸ ਤੇ ਤੈਨਾਤ ਕੀਤਾ ਗਿਆ ਅਪਾਚੇ ਹੈਲੀਕਾਪਟਰ। ਕੁੱਲ 22 ਅਪਾਚੇ ਹੈਲੀਕਾਪਟਰਾਂ 'ਚੋਂ 8 ਦੀ ਕੀਤੀ ਗਈ ਤੈਨਾਤੀ। ਰੱਖਿਆ ਮੰਤਰਾਲੇ ਵੱਲੋਂ ਕਰਵਾਇਆ ਗਿਆ ਲਾਂਚਿੰਗ ਸਮਾਰੋਹ। ਲੁਧਿਆਣਾ ਦੇ ਗੁਰੂ ਨਾਨਕ ਇੰਜੀਨੀਅਰਿੰਗ ਕਾਲਜ ਦੇ ਵਿੱਚ ਮੈਸ ਦੇ ਮੈਨੇ ਉਹਦੇ ਵਿੱਚ ਡਿਸ਼ ਨੂੰ ਲੈ ਕੇ ਵਿਦਿਆਰਥੀਆਂ ਦੇ 2 ਗੁੱਟਾਂ ਵਿਚਾਲੇ ਝੜਪ। ਪ੍ਰਵਾਸੀ ਵਿਦਿਆਰਥੀਆਂ ਨਾਲ ਸਥਾਨਕ ਵਿਦਿਆਰਥੀ ਦੀ ਝੜਪ 'ਚ ਕਈ ਵਿਦਿਆਰਥੀਆਂ ਦੇ ਵੱਲੋਂ ਹੋਏ ਤੇ ਵਿਦਿਆਰਥੀ ਹੋਏ ਜ਼ਖਮੀ। ਪ੍ਰਵਾਸੀ ਵਿਦਿਆਰਥੀ ਨੇ ਬਿਹਾਰ ਦੇ ਮੁੱਖ ਮੰਤਰੀ ਨੂੰ ਲਿਖੀ ਚਿੱਠੀ। ਮੋਰਿੰਡਾ ਵਿੱਚ ਲੋਕਾਂ ਨੇ ਪੁਲਿਸ ਤੇ ਕੀਤੀ ਪੱਥਰਬਾਜ਼ੀ। ਪੱਥਰਬਾਜ਼ੀ ਵਿੱਚ ਕਈ ਪੁਲਿਸ ਮੁਲਾਜ਼ਮ ਹੋਏ ਜ਼ਖਮੀ। ਜਵਾਬੀ ਕਾਰਵਾਈ ਦੇ ਵਿੱਚ ਪੁਲਿਸ ਨੇ ਕੀਤਾ ਲਾਠੀਚਾਰਜ, ਕਈ ਲੋਕ ਜ਼ਖਮੀ।